तो फिर आप वहां से पंजाब कैसे पहुंच गए? गाड़ी में लेके आए थे। कौन लेके आए थे? सोकर निकल गई थी लड़की रात में, हमें पता नहीं चला। सत श्री अकाल दोस्तों, तुसी जुड़े एन आर आई पंजाबी टीवी दे नाल, मैं हेमनप्रीत कौर स्वागत करती हाँ। उम्मीद करती हाँ ठीक ठाक होंगे। इस वक्त असी मौजूद हाँ प्रभ आसरा, जिहड़ा कि पंडियाला पिंड दे विच है, कहिंदे होम फॉर हैल्पलैस जिहड़ा आ न्यासरियां दा घर है। साढ़े विच एक बच्ची इदां दी है जिहड़ी कुछ टाइम पहलां घरों लापता हो गई सी, हैगी भी आउट ऑफ स्टेट दी है। साढ़े नाल मैम होणगे, उहनां नाल गलबात करदे हाँ की स्टोरी रही सी अज्ज, जिहड़े उहनां दे पेरेंट्स ने उहनां नूं मिलण आए ने, रीयूनाइट जिहड़ी है फैमिली दुबारा कर दित्ती गई है। सत श्री अकाल मैम, बहुत बहुत स्वागत है। धन्यवाद जी। की स्टोरी सी मैम? बच्ची मैं देखिया जब पहला भी असं उधर घूम रहे तो बच्ची कह रही थी भी मैं घर जाना, रो रही थी उस टाइम। हाँ जी, ये कई दिन हो गए इतने मरिंडे के नेड़े कितने मिली हैगी है, तो चाइल्ड वैलफेयर कमेटी को किसी ने रैफर किया, तो काफ़ी हाइपर तो अग्रेसिव सी, तो पुलिस ने साडे को छड़िया, तो इन्हों असी बेनती भी की इन्हों सारे टैसट वगैरह करा के तुम साढ़े को भेजो बिल्कुल, बट पहला उन्होंने बिना टैसटा तो साढ़े को रैफर की। अगले दिन फिर ये कोविड टेस्ट करवाए गए ताकि सारिया के बीच इन्हों रखा जा सके, तो बच्ची हाइपर अग्रेसिव होने करके घर जाना चाहती सी, कहती सी कि भी मैनू पेरेंट्स नू मिलाओ, मैं जल्दी वापस जाना है, तो कहती मैं नहीं तो इतों दौड़ जावांगी। तो हौली हौली यदा साइकेट्रिक ट्रीटमेंट हूँ चलिया हैगा, तो इंप्रूवमेंट चीगी, तो उन्हें फिर साढ़े मैंबर दसिया कि भी मैं उतों यूपी तो बिलोंग करती हूँ बिजनौर डिस्ट्रिक्ट तो, ते फिर उत्थे दी पुलिस नू संपर्क करके यदा घर ट्रेस किया गया, तो अज ये पेरेंट्स इन्हों लैंड पहुँचे है। अच्छा मैम, कोई इदा की स्टोरी थोड़े ना शेयर की हुई बच्ची ने भी घर तो कि मतलब मिसप्लेस हुई? नहीं, ये कह रहे हैं कि इन्हों के कहने के मुताबिक कि काफ़ी दिन तो थोड़ी जी स्ट्रैस सी, डिप्रैशन सी, जिस कारण करके मैं एक बार कोठे तो भी यह टप गई सी, छलांग मारी सी, तो बट बिना दसे घरों निकले आए हैं। साढ़े नाल सर मौजूद होणगे, उन्हां नाल गल करदे आ। सर, अज जिहड़ी फैमिली एक दुबारा रीयूनाइट हो गई है, तो किदां पूरी फॉरमैलिटीज जिहड़ियां पूरियां करोंगे वी कल नूं बच्ची नूं जे दुबारा इदां दा फिर कोई प्रॉब्लम आउंदी है? नहीं, तो बिल्कुल तुहाडी गल सही है कि जो बच्चे थोड़ा जा स्ट्रैस्ड होंदे हैं, डिप्रैशन चले जाते हैं या इंटलैक्चुअली थोड़ा वीक होंदे हैं, इन्हां बच्चों के प्रति लाइक एज मतलब कहना कि कभी नहीं घर तो जा सकते, तो ये बड़ा औखा होंदा है, पर पेरेंट्स कोशिश पूरी करते हैं। हुण देखो बच्ची नूं बार बार है सी मिस कर रही सी, कोई हालात ऐसे बने हैं तो एकदम घर चो चलो निकल गई, तो दुबारे फिर घर नूं लभ रही है, पर घर का हुण पता नहीं लग रहा क्योंकि थोड़ा जिहा जिवें स्ट्रैस दे विच डिप्रैशन च इस तरह हो जाता है। तो माँ बाप जिहड़े हैगे आ उह रो रो के जिस तरीके नाल हुण दस रहे सी कि असीं अपनी बच्ची नूं लभ रहे सी, माँ प्यो इन्हां दोनों दे है ना बच्ची दे, तो एक तां गल बड़ी क्लीयर है कि माँ बाप चाहुंदे आ बच्ची साढ़े कोल रहे, बच्ची नूं प्यार करदे आ और बच्ची नूं बहुत मतलब जिवें आपां अपने बच्चों नूं करदे हैगे आ, तो इस तरीके बच्ची अपने माँ बाप को लाइक करती है, इन्ना लाइक करती है दिन रात, मतलब सानू बार बार कह रही थी कि मैनू मेरे माँ बाप के कोल पहुँचाओ, ये कोई शक नहीं है। हुण इस दे विच मतलब जिवें ये चाइल्ड वैलफेयर कमेटी साडा जुविनल जस्टिस एक्ट बनया हैगा, उस दे विच मतलब साडे कोल जदों बच्ची पहुँची है उस वेले सरकार दा जिहड़ा डिपार्टमेंट है ये कहिंदे भी साडे कोल, सानू पता हैगा कि प्रभ आसरा संस्था दे विच जिथे 50 दी कपैसिटी है उत्थे 90 प्लस बच्चे रह रहे हैं, तो भी पहले ही रश बहुत ज़्यादा हैगा, तो बच्ची थोड़ी जी बिहेवियर भी इदा कि बच्ची थोड़ा जहा उस वेले क्योंकि कुछ जिम्मे ट्रीटमेंट की भी लोड़ होंगी है, कुछ सपोर्टिंग एनवायरमेंट की लोड़ होंगी है, थोड़ी जी काउंसलिंग की लोड़ होंगी है, इस चीज़ में बच्ची नूं कमी होने करके तो बच्ची हैल्प की लोड़ सी उस वेले, तो पर उस वे साढ़े को छोटे छोटे बच्चे से क्रैडल के असी उन्होंने सारे हालात दसे, पर सानू फिर उन्होंने लिख के दिता कि साढ़े कोई अरेंजमेंट नहीं है, तो प्रभ आसरा दे भी सानू पता हैगा पहला भी कपैसिटी तो कितने वध बच्चे रह रहे हैं, पर इसमें भी हूँ प्रभ आसरा संसद के विच रखा जाए, एडजस्ट किया जाए, तो फ्री हो गया डिपार्टमेंट, फ्री हो गया एड्डी वड्डी सरकार, इन्ने वड्डे डिपार्टमेंट, तो मैनू नहीं पता हूँ प्रोटैक्शन किस तरीके की है, उन्होंने चाइल्ड की प्रोटैक्शन किवें की है, चाइल्ड की वैलफेयर कमेटी ने चाइल्ड की वैलफेयर किवें मतलब इसमें मेकश्योर किया है, सानू नहीं पता, पर असी इसका जवाब जरूर चाहते हैं, असी नहीं चाहते पब्लिक चाहती हैगी है ना, किन्ने क दिन होएगा यह कदों तक हुंदा रहेगा, कदों तक लड़कियों लिए अरेंजमेंट नहीं होएगा, किन्नी देर लड़कियां रुलदे रहणगियां, वड्डी गल हैगी जिहड़ा सरकार दा डिपार्टमेंट हैगा उस दे विच जदों बैड उत्थे खाली हैगे आ उस दे विच जदों कहा गया सी ते उस वलों मतलब यह सुणन नूं मिलिया कि असी इस बच्ची नूं रख के डिस्टर्ब हो जावांगे,
ਪਲਸ ਸਰਕਾਰ ਦੇ ਜਿਹੜੇ ਸੰਬੰਧਿਤ ਸੀਨੀਅਰ ਅਧਿਕਾਰੀ ਹੈਗੇ ਹੈ ਜਿਨ੍ਹਾਂ ਨੇ ਕਿ ਸਪੈਸ਼ਲੀ ਲਾਈਕ ਇਸ ਵੈਲਫੇਅਰ ਚਾਈਲਡ ਵੈਲਫੇਅਰ ਕਮੇਟੀ ਦੇ ਡਿਪਾਰਟਮੈਂਟ ਦੇ ਵਿੱਚ ਉੱਚ ਅਹੁਦਿਆਂ 'ਤੇ ਬੈਠੇ ਹੈ ਉਹ ਕਹਿੰਦੇ ਅਸੀਂ ਡਿਸਟਰਬ ਹੋ ਜਾਵਾਂਗੇ। ਇਹ ਬਹੁਤ ਵੱਡਾ ਕੁਐਸਚਨ ਮਾਰਕ ਹੈ ਕਿ ਇਹਦਾ ਮਤਲਬ ਜੋਬ ਨਾਲ ਜਸਟਿਸ ਨਹੀਂ ਕਰੂੰਗੇ ਅਤੇ ਬੱਚਿਆਂ ਨੂੰ ਜਸਟਿਸ ਮਿਲੂਗਾ ਕਦੋਂ? ਇਹ ਇਹਦਾ ਜਵਾਬ ਜਿਹੜਾ ਉਹ ਵੀ ਅਸੀਂ ਕਈ ਬੱਚੇ ਇੱਦਾਂ ਹੀ ਸਰਕਾਰ ਦੇ ਵੱਲੋਂ ਜਿਹੜੇ ਨਵੀਂ ਨੀਤੀਆਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ ਕਿਤੇ ਨਾ ਕਿਤੇ ਬੱਚਿਆਂ ਦਾ ਫਿਊਚਰ ਵੀ ਖਰਾਬ ਹੋ ਜਾਂਦੇ ਅਤੇ ਕਿਤੇ ਨਾ ਕਿਤੇ ਬੱਚੀ ਮੈਂਟਲੀ ਜ਼ਿਆਦਾ ਸਿੱਖ ਹੋ ਜਾਂਦੇ ਸਿੱਖ ਹੋ ਜਾਂਦੀ ਹੈ ਲਾਈਕ ਬਹੁਤ ਸਾਰੀ ਮਤਲਬ ਜਿਹੜੇ ਇਹਨਾਂ ਨੂੰ ਵਿਚਾਰਿਆਂ ਨੂੰ ਉਹੋ ਜਿਹਾ ਮਾਹੌਲ ਸਾਡਾ ਸਮਾਜ ਵੀ ਅੱਜ ਇਸ ਤਰ੍ਹਾਂ ਦਾ ਬਣ ਚੁੱਕਿਆ ਸਾਨੂੰ ਐਜੂਕੇਸ਼ਨ ਵੀ ਉਸ ਤਰੀਕੇ ਨਾਲ ਇਨਸਾਨ ਬਣਦੀ ਨਹੀਂ ਦਿੱਤੀ ਜਾਂਦੀ ਨਾ ਜਿਸ ਕਰਕੇ ਸਮਾਜ ਦੇ ਵਿੱਚ ਇਹ ਬੱਚੀਆਂ ਬਿਲਕੁਲ ਸੇਫ ਨਹੀਂ ਹੈਗੀਆਂ ਬਾਹਰ ਜਿਹੜਾ ਹੈਗਾ ਇਹਨਾਂ ਦੀ ਸਪੋਰਟ ਕਰਨ ਦੀ ਬਜਾਏ ਕਈ ਵਾਰ ਇਹਨਾਂ ਨੂੰ ਬਹੁਤ ਹੀ ਗਲਤ ਨਿਗਾਹ ਨਾਲ ਦੇਖਿਆ ਜਾਂਦਾ ਹੈ ਅਤੇ ਇਸ ਕਰਕੇ ਮਤਲਬ ਬੱਚੀ ਨੂੰ ਤੁਰੰਤ ਸੰਭਾਲਣ ਦੀ ਲੋੜ ਹੁੰਦੀ ਹੈ। ਅੱਜ ਫਿਰ ਜਦੋਂ ਪੇਰੈਂਟਸ ਮਿਲੇ ਹੈ ਪੇਰੈਂਟਸ ਲਿਜਾਣਾ ਚਾਹੁੰਦੇ ਹੈ ਬੱਚੀ ਜਾਣਾ ਚਾਹੁੰਦੀ ਹੈ ਬੜੀ ਬੇਸਬਰੀ ਨਾਲ ਇੱਕ ਦੂਜੇ ਨੂੰ ਮਿਲਣਾ ਚਾਹੁੰਦੇ ਹੈ ਅਤੇ ਘਰ ਜਾਣਾ ਚਾਹੁੰਦੇ ਹੈ ਇਹ ਲੈ ਕੇ ਅਤੇ ਫਿਰ ਕੰਸਰਨ ਜਿਹੜੀ ਚਾਈਲਡ ਵੈਲਫੇਅਰ ਕਮੇਟੀ ਹੈ ਸਾਡੀ ਸਰਕਾਰ ਹੈ ਅਸੀਂ ਸਾਡਾ ਦੇਸ਼ ਹੈ ਸਾਡੀ ਸਟੇਟ ਹੈ ਅਤੇ ਅਸੀਂ ਸਤਿਕਾਰ ਕਰਦੇ ਹਾਂ ਪਰ ਹੁਣ ਇਹਨਾਂ ਬੱਚਿਆਂ ਨੂੰ ਕਿਵੇਂ ਕੁਰਬਾਨ ਕਰਦੀ ਉਹਨਾਂ ਤੋਂ? ਸਾਨੂੰ ਮਤਲਬ ਇਨਫੋਰਮੇਸ਼ਨ ਇੱਥੋਂ ਡਿਪਾਰਟਮੈਂਟ 'ਚੋਂ ਗਈ ਹੈ ਕਿ ਉਸ ਬੱਚੀ ਦੇ ਜਿਹੜੀ ਪਿਛਲੇ ਹਫ਼ਤੇ ਮਿਲੀ ਹੈ ਉਸ ਬੱਚੀ ਦੇ ਪੇਰੈਂਟਸ ਆਏ ਹੈ ਅਤੇ ਇਸ ਕਰਕੇ ਐਜ਼ ਪਰ ਲਾ ਤੁਰੰਤ ਉਸ ਦੇ ਲਈ ਜੋ ਤੁਹਾਡੀ ਫਾਰਮੈਲਿਟੀ ਹੈਗੀ ਉਹ ਕਰਕੇ ਉਹਨਾਂ ਨੂੰ ਹੈਂਡਓਵਰ ਕਰਵਾਈ ਜਾਵੇ। ਉਹਨਾਂ ਨੇ ਜੋ ਆਪਣੀ ਡਿਊਟੀ ਕਰਨੀ ਸਾਡੀ ਤਾਂ ਹੈਗੀ ਚਾਈਲਡ CCI ਚਾਈਲਡ ਕੇਅਰ ਇੰਸਟੀਚਿਊਟ ਹੈ ਅਸੀਂ ਤਾਂ ਕੇਅਰ ਹੀ ਕਰ ਸਕਦੇ ਹਾਂ ਅਤੇ ਉਸ ਦੇ ਵਿੱਚ ਉਹਨਾਂ ਦੀ ਡਿਊਟੀ ਅਸੀਂ ਮਤਲਬ ਮਹਿਸੂਸ ਕਰਦੇ ਹਾਂ ਕਿ ਉਹਨਾਂ ਨੂੰ ਉਸ ਵੇਲੇ ਜੇਕਰ ਇਸ ਗੱਲ 'ਤੇ ਯਕੀਨ ਨਹੀਂ ਸੀ ਕਿ ਪੇਰੈਂਟਸ ਜਿਹੜੇ ਉਹਨਾਂ ਕੋਲ ਆਰਾਮ ਨਾਲ ਪਹੁੰਚ ਸਕਦੇ ਹਾਂ ਅਤੇ ਉਹਨਾਂ ਦਾ ਕੋਈ ਵੀ ਨੁਮਾਇੰਦਾ ਐਡਾ ਵੱਡਾ ਡਿਪਾਰਟਮੈਂਟ ਹੈ ਆ ਕੇ ਇੱਥੇ ਸਾਰੀ ਸਿਚੁਏਸ਼ਨ ਨੂੰ ਵਾਚ ਕਰਦਾ ਅਸੈਸ ਕਰਦਾ ਜੋ ਵੀ ਐਜ਼ ਪਰ ਲਾ ਉਹਨਾਂ ਦੀ ਡਿਊਟੀ ਬਣਦੀ ਉਹ ਕਰਦਾ। ਹੁਣ ਜਿਹੜੀ ਚਾਈਲਡ ਵੈਲਫੇਅਰ ਕਮੇਟੀ ਨੂੰ ਅਸੀਂ ਮਤਲਬ ਇੱਥੋਂ ਪਹਿਲਾਂ ਤਾਂ ਬੱਚੀ ਨੂੰ ਸੇਫ ਰੱਖਣਾ ਫਿਰ ਅਸੀਂ ਲੈ ਕੇ ਪੇਰੈਂਟਸ ਨੂੰ ਉਹਨਾਂ ਕੋਲ ਜਾਈਏ ਇਹ ਬਹੁਤ ਵੱਡਾ ਕੁਐਸਚਨ ਹੈ ਕਿ ਕਾਨੂੰਨ ਜਿਹੜਾ ਹੈਗਾ ਕਿੱਥੇ ਤੱਕ ਛਿੱਕੇ ਟੰਗੂਗੇ ਇਹਨੂੰ ਅਤੇ ਫਿਰ ਉਸ ਦੇ ਨਾਲ ਹੋਏਗਾ ਕੀ ਅਤੇ ਲਾਈਕ ਇਹ ਫਿਰ ਬੱਚੀ ਨੂੰ ਅਸੀਂ ਮਤਲਬ ਜਿਹੜੇ ਪੇਰੈਂਟਸ ਮਿਲਣ ਵਾਸਤੇ ਆਏ ਸੀ ਔਰ ਲੈਣ ਵਾਸਤੇ ਆਏ ਸੀ ਫਿਰ ਇਸ ਇਹਨਾਂ ਪੇਰੈਂਟਸ ਨੂੰ ਅਸੀਂ ਗੱਡੀ ਇੱਥੋਂ ਲੈ ਕੇ ਗਈ ਸਾਡੇ ਟੀਮ ਦੇ ਮੈਂਬਰ ਸੇਵਾਦਾਰ ਲੈ ਕੇ ਗਏ ਉੱਥੇ ਉਹਨਾਂ ਨੇ ਕੋਸ਼ਿਸ਼ ਕੀਤੀ। ਹੁਣ ਪਬਲਿਕ ਸਾਡੀ ਇੰਨੀ ਅਵੇਅਰ ਕੀਤੀ ਨਹੀਂ ਗਈ ਅਸੀਂ ਇਹ ਨਹੀਂ ਕਹਿੰਦੇ ਕਿ ਪਬਲਿਕ ਅਵੇਅਰ ਨਹੀਂ ਹੈ ਪਬਲਿਕ ਅਵੇਅਰ ਇੰਨੀ ਕੀਤੀ ਨਹੀਂ ਗਈ ਕੀ ਪਰੂਫ ਚਾਹੀਦੇ ਸੀ ਜੋ ਉਹਨਾਂ ਨੂੰ ਪਰੂਫ ਚਾਹੀਦਾ ਸੀ ਇਹਨਾਂ ਨੇ ਉੱਥੋਂ ਮੰਗਵਾਉਣ ਦੀ ਕੋਸ਼ਿਸ਼ ਕੀਤੀ ਉਹਨੂੰ 10 ਮਿੰਟ ਲੱਗ ਗਏ ਟਾਈਮ ਲੱਗ ਜਾਂਦਾ ਹੈਗਾ ਅਤੇ ਉਸਦੀ ਮਤਲਬ ਕੋਈ ਇੰਤਜ਼ਾਰ ਕੌਣ ਗਏ ਸੀ ਬਲਜੀਤ ਕੌਰ ਜੀ ਤੁਸੀਂ ਗਏ ਸੀ ਸਾਡੇ ਨਾਲ ਜਿਹੜੇ ਲੋਕਲ ਪੁਲਿਸ ਵਾਲੇ ਮੈਮ ਨੇ ਉਹ ਮੌਜੂਦ ਹੋਣਗੇ। ਅੱਛਾ ਮੈਮ ਪੂਰਾ ਟੋਟਲ ਕਿੱਦਾਂ ਰਿਹਾ ਸੀ ਵੀ ਜਿਵੇਂ ਬੱਚੇ ਦੀ ਅੱਜ ਬੱਚੇ ਦੀ ਜਿਹੜੀ ਫੈਮਿਲੀ ਹੈ ਉਹਨੂੰ ਮਿਲਣ ਪਹੁੰਚੀ ਹੈ ਕੀ ਜਿਹੜੀਆਂ ਫੋਰਮੈਲਿਟੀ ਸੀ ਤੁਹਾਡੇ ਵੱਲੋਂ ਪੂਰੀਆਂ ਹੋਈਆਂ ਸੀ? ਹਾਂਜੀ ਮੈਮ ਆਧਾਰ ਕਾਰਡ ਹੀ ਲੈ ਕੇ ਆਏ ਸੀਗੇ ਇਹ ਜਿਹੜੀ FIR ਦੀ ਕਾਪੀ ਹੈ ਇਹ ਨਹੀਂ ਲੈ ਕੇ ਆਏ ਸੀਗੇ ਕਹਿੰਦੇ ਸਾਨੂੰ ਨਹੀਂ ਸੀ ਪਤਾ ਲੈ ਕੇ ਆਉਣੀ ਆ ਇਹ ਜਲਦਬਾਜ਼ੀ 'ਚ ਇੱਕਦਮ ਜਦੋਂ ਇਹ ਇੱਥੇ ਹਰਿਦੁਆਰ ਪਹੁੰਚ ਗਏ ਉਦੋਂ ਇਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਹਰਿਦੁਆਰ ਪਹੁੰਚ ਗਏ ਨਹੀਂ ਤਾਂ ਮੈਂ ਸਾਰੇ ਪਰੂਫ ਕਹਿੰਦੀ ਹਾਂ ਪਹਿਲਾਂ ਵੀ ਪਰੂਫ ਸਾਰੇ ਲੈ ਕੇ ਆਉਣਾ ਕਿਉਂਕਿ ਬਿਨਾਂ ਪਰੂਫਾਂ ਤੋਂ ਅਸੀਂ ਹੈਂਡਓਵਰ ਨਹੀਂ ਕਰਦੇ ਹੈਗੇ ਕਿਸੇ ਗਲਤ ਆਨਸਰ ਦੇ ਨਾ ਹੱਥ ਚਲੇ ਜਾਵੇ ਬੱਚਾ। ਫਿਰ ਉਹ ਦਿੱਕਤ ਆਈ ਫਿਰ ਚਾਈਲਡ ਪ੍ਰੋਟੈਕਸ਼ਨ ਵਾਲੇ ਕਹਿੰਦੇ ਸਾਰੇ ਪਰੂਫ ਨਹੀਂ ਹੈਗੇ ਆਧਾਰ ਕਾਰਡ 'ਤੇ ਜਿਹੜੀ ਫੋਟੋ ਆ ਉਹ ਵੀ ਛੋਟੀ ਬੱਚੀ ਦੀ ਫੋਟੋ ਆ ਮੈਚ ਨਹੀਂ ਕਰਦੀ ਇਸ ਟਾਈਮ। ਫਿਰ ਇਹਨਾਂ ਨੇ ਦੂਸਰੀ ਫੋਟੋ ਵੀ ਦਿਖਾਈ ਫਿਰ ਅਸੀਂ ਸਾਰੇ ਡਾਕੂਮੈਂਟ ਸਾਰੇ ਮੰਗਵਾ ਲਏ ਵਟਸਐਪ ਤੋਂ ਪ੍ਰਧਾਨ ਜੀ ਨੇ ਵੀ ਲਿਖ ਕੇ ਦੇ ਦਿੱਤਾ ਸਾਰਾ ਫਿਰ ਉਹ ਸਾਰੇ ਪਰੂਫ ਸਾਡੇ ਕੋਲ ਪਹੁੰਚ ਗਏ ਆ ਹੁਣ ਅਸੀਂ ਹੁਣ ਕੋਈ ਦਿੱਕਤ ਨਹੀਂ ਹੈਗੀ ਵੀ ਇਹਨਾਂ ਦੀ ਬੱਚੀ ਨਹੀਂ ਹੈਗੀ ਇੱਦਾਂ ਦਾ ਕੁਛ ਇਸ਼ੂ ਨਹੀਂ ਹੈਗਾ ਸਾਰੀ ਕਲੈਰੀਫਿਕੇਸ਼ਨ ਜਿਹੜੀ ਆ ਹੋਊਗੀ। ਹਾਂਜੀ ਸਾਡੇ ਨਾਲ ਬੱਚੀ ਮੌਜੂਦ ਹੋਊਗੀ ਉਹਦੇ ਨਾਲ ਗੱਲ ਕਰਾਂਗੇ। ਆਇਸ਼ਾ ਕੌਣ ਹੈ ਇਹ? ਅੰਮੀ। ਔਰ ਇਹ ਕੌਣ ਹੈ? ਪਾਪਾ। ਅੱਛਾ ਕਿੰਨਾ ਟਾਈਮ ਹੋ ਗਿਆ ਸੀ ਮੈਮ ਮੈਨੂੰ ਆਇਸ਼ਾ ਨੂੰ ਇੱਥੇ ਆਏ? 31 ਨੂੰ ਆਈ ਹੈ ਸਾਡੇ ਕੋਲ। ਹਾਂਜੀ। ਅੱਛਾ ਸਰ ਤੁਸੀਂ ਨਹੀਂ ਲੋਕਲ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਬੱਚੀ ਦੇ ਖਿਲਾਫ ਮਤਲਬ FIR ਕੋਈ ਕੀਤੀ ਵੀ ਮੇਰੀ ਬੱਚੀ ਜਿਹੜੀ ਹੈ ਮਿਸਿੰਗ ਹੈ? ਦੋ ਵਾਰ ਕੀਤੀ ਜੀ ਹਾਂ। ਤੇ ਉਧਰ ਲਈ ਪੁਲਿਸ ਦਾ ਕੀ ਸੀਗਾ? ਉਹ ਕਹਿ ਦਿੱਤੇ ਤੇ ਇਹਨੂੰ ਕੋ ਹਮਨੇ ਕੋਈ ਤੁਹਾਡੀ ਨੌਕਰੀ ਬੱਚਾ ਛੋੜ ਕੇ ਗਿਆ ਤਾਂ 1000 ਰੁਪਏ ਲਿਆ ਪੁਲਿਸ ਵਾਲੋ ਨੇ ਮੁਝਸੇ। ਦੇਖੋ ਜੀ ਹਮ ਤਾਂ ਮੰਗਨੇ ਵਾਲੇ ਵਿਚਾਰ ਗਰੂਬ ਹੈ ਹਮ ਮੰਗ ਕੇ ਵੀ ਇਕੱਠਾ ਕਰੇ ਤੇ ਪੈਸਾ 1000 ਰੁਪਏ ਦੀਏ ਜਬ ਵੀ ਘਰ ਪਰ 2000 ਰੁਪਏ ਮੰਗ ਰਹੇ ਤੇ ਤਾਂ 1000 ਰੁਪਏ ਦੀਏ ਜਬ ਨਾ ਉਸਕੇ ਪ੍ਰਧਾਨ ਕੋ ਬੁਲਾ ਲੀਏ ਤੋ ਤੋ 1000 ਰੁਪਏ ਦੇ ਕੇ ਫਿਰ ਛੁੱਟੀ ਘਰ ਸੇ ਕੈਸੇ ਮਤਲਬ ਬੱਚੀ ਜੈਸੇ ਖੋ ਕੇ ਪੰਜਾਬ ਮੇ ਆ ਗਈ ਸੋ ਕਰ ਨਿਕਲ ਗਈ ਤੀ ਲੜਕੀ ਰਾਤ ਮੈਂ ਰਾਤ ਮੈਂ ਸੋਤੀ ਸੋ ਕਰ ਹਮੇ ਪਤਾ ਨਹੀਂ ਚਲਾ ਜੇ ਲੜਕੀ ਗਈ ਕਹਾਂ ਤੋ ਹਮ ਜਹਾਂ ਗਾੜੀ ਚਲੀ ਵਹਾਂ ਤੱਕ ਦੇਖ ਆਏ ਕਹੀਂ ਨਹੀਂ ਪਤਾ ਲਗਾ ਦੇਖਾ ਨਾ ਮਿਲਾ ਨਹੀਂ ਤੋ ਇਹ ਬੱਚੇ ਛੋੜ ਕੇ ਚਲੀ ਗਈ ਤੀ ਛੋਟੇ ਵਾਲੇ ਕੋ ਤੋ ਆ ਕੇ ਦੇਖੀ ਤਾਂ ਲੜਕੀ ਉਹ ਰੋ ਰਹੀ ਰਸਤੇ ਮੈਂ ਵਿਚਾਰ ਆਈ ਹੈ। ਆਇਸ਼ਾ
की होया सी, मतलब ऐसा क्या हुआ था जो घर छोड़ के भाग आए थे आप? कुछ नहीं होया था। तो फिर आप वहाँ से पंजाब कैसे पहुँच गए? गाड़ी बता रहे, गाड़ी में लेके आए थे। कौन लेके आए थे? पुलिस वाले। पुलिस वाले लेके आए थे। क्या हुआ था घर से, क्यों मतलब जब यहाँ पे आप आए तो किसी ने कुछ गलत तो नहीं किया? नहीं नहीं, जब आप बाहर थे, इस प्रभ आसरा से बाहर थे तो कुछ ऐसा तो नहीं हुआ था, गलत तो नहीं हुआ था आपके साथ? नहीं। तो मैम जब ये बच्ची इत्थे आई है तो हानू नोटिफाई होया होगा भी एक बच्ची है जिहड़ी मिसिंग है, तो हानू किने दस्या सीगा? साडे कोल पुलिस लैके आई है, लोकल पुलिस लैके आई है, क्योंकि ऑर्डरस उन्होंने फिर DCPO तो बनवाए, डिस्ट्रिक्ट चाइल्ड प्रोटेक्शन ऑफिस तो, ते उन्हां ऑर्डरां दे करके इनू इत्थे भेजा गया हैगा। फिर अज बच्ची नू हुण तुसीं भेज रहे हो? बिल्कुल जी। ਅਸੀਂ ਇਹਨੂੰ ਹੈਂਡਓਵਰ ਐਜ਼ ਪਰ ਲਾ ਨਹੀਂ ਕਰ ਸਕਦੇ। ਕਾਨੂੰਨ ਕਹਿੰਦਾ ਕਿ ਤੁਸੀਂ ਜੁਵੇਨਾਈਲ ਜਸਟਿਸ ਐਕਟ ਕਹਿੰਦਾ ਵੀ ਤੁਸੀਂ ਇੱਦਾਂ ਨਹੀਂ ਕਰ ਸਕਦੇ, ਪਰ ਜਿਸ ਵੇਲੇ ਐਕਟ ਜਿਹੜਾ ਹੈਗਾ ਜਾਂ ਉਸ ਐਕਟ ਨੂੰ ਇੰਪਲੀਮੈਂਟ ਕਰਨ ਵਾਲੇ ਅਧਿਕਾਰੀ ਅਤੇ ਡਿਪਾਰਟਮੈਂਟ ਹੱਥ ਖੜੇ ਕਰ ਜਾਣ, ਉਹ ਸੂਈਆਂ ਦੇਖਣ ਅਤੇ ਕੰਮ ਨਾ ਦੇਖਣ, ਉਹਨਾਂ ਨੇ ਇਹਨਾਂ ਦੀ ਮਜ਼ਬੂਰੀ ਨਹੀਂ ਦੇਖੀ, ਜਿਹੜੇ ਪਹਿਲਾਂ ਹੀ ਵਿਚਾਰੇ ਇੱਕ ਪੈਸੇ ਦਾ ਕਿਸ ਤਰ੍ਹਾਂ ਇੰਤਜ਼ਾਮ ਕਰਕੇ ਆਏ ਆ ਇੱਥੇ, ਅਤੇ ਬੱਚੀ ਬੜੀ ਬੇਸਬਰੀ ਨਾਲ ਉਹਨਾਂ ਨਾਲ ਜਾਣਾ ਚਾਹੁੰਦੀ ਹੈ ਅਤੇ ਉਹ ਲੈ ਕੇ ਜਾਣਾ ਚਾਹੁੰਦੇ ਹੈ, ਅਤੇ ਉਸ ਵੇਲੇ ਉਹ ਕਹਿੰਦੇ ਇਹਨਾਂ ਦੀ ਇੱਕ FIR ਦੀ ਕਾਪੀ ਚਾਹੀਦੀ ਹੈ। ਇਹਨਾਂ ਨੇ FIR ਦੀ ਕਾਪੀ ਸਾਡੇ ਟੀਮ ਮੈਂਬਰ ਨੇ, ਸਾਡੇ ਸੇਵਾਦਾਰਾਂ ਨੇ ਉਹਨਾਂ ਨੂੰ ਮੰਗਵਾ ਦਿੱਤੀ ਹੈ ਉਸੇ ਵੇਲੇ, ਹੈ ਨਾ, ਉਹ ਆ ਗਈ ਹੈਗੀ। ਅਤੇ ਉਸਦੇ ਨਾਲ ਇਹਨਾਂ ਦਾ ਪਰੂਫ ਜਿਹੜਾ ਸੀ, ਇਹਨਾਂ ਦਾ ਜਿਹੜਾ ਮੁਖੀਆ ਸੀ ਇਹਨਾਂ ਦੇ ਇਲਾਕੇ ਦਾ, ਉਹਨਾਂ ਨੇ ਲਿਖ ਕੇ ਦੇ ਦਿੱਤਾ ਕਿ ਇਹਨਾਂ ਦੀ ਬੇਟੀ ਹੈ, ਪ੍ਰਧਾਨ ਨੇ ਹੈ, ਲਿਖ ਕੇ ਦੇ ਦਿਆ, ਪਰ ਉਹ ਵੀ ਵਟਸਐਪ 'ਤੇ ਆ ਗਿਆ, ਪਰੂਫ ਆ ਗਏ ਸਾਰੇ, FIR ਕੀ ਕਾਪੀ ਆ ਗਈ ਔਰ ਇਨਕੇ ਪ੍ਰਧਾਨ ਨੇ ਲਿਖ ਕੇ ਦੇ ਦਿਆ, ਐਵੀਡੈਂਸ ਹੈਗੇ ਹੈ, ਪਰ ਕਹਿੰਦੇ 5 ਵਜ ਗਏ। ਮਤਲਬ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਇਹ ਪਹਿਲਾਂ ਹੀ ਬਹੁਤ ਮੁਸ਼ਕਿਲ ਦੇ ਨਾਲ ਇੰਨੀ ਦੂਰੋਂ ਚੱਲ ਕੇ ਇਹਨੇ ਵੀ ਰਾਤ ਨੂੰ ਕਿੱਥੇ ਰੁਕਣਗੇ? ਨਹੀਂ, ਉਹਨਾਂ ਦੀ ਸੰਵਿਧਾਨਿਕ ਡਿਊਟੀ ਬਣਦੀ ਹੈ, ਸੰਵਿਧਾਨਿਕ ਡਿਊਟੀ ਹੈ ਉਹਨਾਂ ਦੀ ਕਿ ਉਹਨਾਂ ਨੇ ਲਾਈਕ ਇਹਨਾਂ ਨੂੰ ਹੱਲ ਦੇਣਾ ਹੈਗਾ। 24 ਘੰਟੇ ਹੈਲਪਲਾਈਨ ਜਿਹੜੀਆਂ ਹੈਗੀਆਂ ਇਹ ਕੰਮ ਕਰਨ ਵਾਲੀਆਂ, ਅਤੇ ਇਹ ਕਿੱਦਾਂ ਮਤਲਬ ਬੱਚੀ ਪਰੇਸ਼ਾਨ ਹੋਵੇ, ਬੱਚੀ ਨੂੰ ਮਤਲਬ ਹੈਲਪ ਚਾਹੀਦੀ ਹੋਵੇ, ਬੱਚੀ ਦੀ ਵੈਲਫੇਅਰ ਦੇਖਣੀ ਹੋਵੇ, ਅਤੇ ਤੁਸੀਂ ਕਹੋ ਵੀ ਟਾਈਮ ਹੋ ਗਿਆ, ਉਸ ਤੋਂ ਬਾਅਦ ਮਤਲਬ ਇਹ ਉੱਥੇ ਬੈਠ ਕੇ ਉਹਨਾਂ ਨੂੰ ਫੋਨ ਕਰਦੇ ਰਹੇ, ਫੋਨ ਪਿੱਕ ਨਹੀਂ ਹੋਏ। ਮੈਂ ਤੁਹਾਡੇ ਥਰੂ ਇਸ ਗੱਲ ਦਾ ਜਵਾਬ ਚਾਹੁੰਦਾ ਵੀ ਇਹ ਕੈਸੀ ਵੈਲਫੇਅਰ ਹੈ ਬੱਚਿਆਂ ਦੀ, ਇਹ ਕੈਸੀ ਪ੍ਰੋਟੈਕਸ਼ਨ ਹੈ ਬੱਚਿਆਂ ਦੀ? ਇਹ ਬੜੇ ਦੁੱਖ ਦੀ ਗੱਲ ਹੈ ਜੀ, ਇੱਦਾਂ ਹੀ ਹੁੰਦਾ ਰਿਹਾ, ਸਾਡੀਆਂ ਬੱਚੀਆਂ ਇੱਦਾਂ ਹੀ ਰੁਲਦੀਆਂ ਰਹਿਣਗੀਆਂ, ਸਵਾਰਥੀ ਲੋਕਾਂ ਦੇ ਜ਼ੁਲਮਾਂ ਦਾ ਸ਼ਿਕਾਰ ਹੁੰਦੀਆਂ ਰਹਿਣਗੀਆਂ। ਅਤੇ ਮੈਂ ਉੱਚ ਅਧਿਕਾਰੀਆਂ ਨੂੰ ਜਿਹੜੀ ਸਾਡੀ ਮਤਲਬ ਵੈਲਫੇਅਰ ਸਾਡਾ ਡਿਪਾਰਟਮੈਂਟ ਹੈਗਾ, ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਹੈਗਾ, ਮੈਂ ਉਹਨਾਂ ਦੇ ਡਾਇਰੈਕਟਰ ਨੂੰ, ਪ੍ਰਿੰਸੀਪਲ ਜਿਹੜੇ ਉਹਨਾਂ ਦੇ ਸੈਕਰੇਟਰੀ ਹੈਗੇ ਹੈ ਉਹਨਾਂ ਨੂੰ ਅਤੇ ਸਰਕਾਰ ਨੂੰ ਬੇਨਤੀ ਕਰਦਾ ਹੈ ਕਿ ਇਹਨਾਂ ਚੀਜ਼ਾਂ ਦੇ ਉੱਤੇ ਵਿਸ਼ੇਸ਼ ਧਿਆਨ ਦਿੱਤਾ ਜਾਵੇ ਅਤੇ ਸੰਬੰਧਿਤ ਅਧਿਕਾਰੀ ਅਤੇ ਡਿਪਾਰਟਮੈਂਟ ਜਿਹੜੇ ਹੈਗੇ ਉਹ ਅਨਸਰੇਬਲ ਬਣਾਏ ਜਾਣ। CCI ਜਿਹੜੀ ਹੈਗੀ ਇੱਕ ਆਮ, ਸਾਨੂੰ ਅਸੀਂ ਮਤਲਬ ਗੌਰਮੈਂਟ ਦੇ ਕਹਿਣ 'ਤੇ ਥੋੜ੍ਹਾ ਕੰਮ ਕਰ ਰਹੇ ਹਾਂ, ਅਸੀਂ ਕਿਸੇ ਦੇ ਕਹਿਣ 'ਤੇ ਨਹੀਂ ਕਰ ਰਹੇ, ਸਾਨੂੰ ਦਰਦ ਹੈ ਇਹਨਾਂ ਬੱਚਿਆਂ ਦਾ, ਸਾਰੀ ਟੀਮ ਲੱਗੀ ਹੋਈ ਹੈ, ਸਾਡੇ ਮੈਂਬਰ ਹੈਗੇ ਹੈ ਸਾਰੇ, ਅਤੇ ਇਹ ਦਿਨ ਰਾਤ ਲੱਗੇ ਹੋਏ ਹਾਂ ਸਿਰਫ ਬੱਚਿਆਂ ਨੂੰ ਵੀ ਬਚਾਇਆ ਜਾ ਸਕੇ ਤਾਂ ਕਿ ਸਵਾਰਥੀ ਲੋਕਾਂ ਦੇ ਜ਼ੁਲਮਾਂ ਦਾ ਸ਼ਿਕਾਰ ਨਾ ਹੋਣ ਅਤੇ ਇਹਨਾਂ ਨੂੰ ਠੀਕ ਹੋਣ ਦਾ ਮੌਕਾ ਮਿਲ ਸਕੇ। ਮੈਂ ਤੁਹਾਡੇ ਥਰੂ ਫਿਰ ਇਹੀ ਪੁੱਛਣਾ ਚਾਹੁੰਦਾ ਵੀ ਜਿਹੜੇ ਇਹਨਾਂ ਦੇ ਨਾਲ ਸੰਬੰਧਿਤ ਜਿਹੜੇ ਮਤਲਬ ਵੈਲਫੇਅਰ ਡਿਪਾਰਟਮੈਂਟ ਹੈਗੇ ਆ ਸਾਡੇ ਦੇਸ਼ ਦੇ, ਇਹਨਾਂ ਦੇ ਡਾਇਰੈਕਟਰ ਹੈਗੇ ਆ, ਬੜੇ ਸੀਨੀਅਰ ਜੁਆਇੰਟ ਡਾਇਰੈਕਟਰ ਔਰ ਬਹੁਤ ਡਿਸਟ੍ਰਿਕਟ ਲੈਵਲ 'ਤੇ ਵੀ, ਸਟੇਟ ਲੈਵਲ 'ਤੇ ਵੀ ਚਾਈਲਡ ਵੈਲਫੇਅਰ ਕਮੇਟੀਜ਼ ਬਣੀਆਂ, ਪ੍ਰੋਟੈਕਸ਼ਨ ਆਫਿਸਰ ਬਣੇ ਹੋਏ ਹੈ, ਅਤੇ ਉਹਨਾਂ ਨੇ ਇਹਨਾਂ ਦੀ ਵੈਲਫੇਅਰ ਲਈ ਕੀ ਕੀਤਾ, ਇਹਨਾਂ ਨੂੰ ਸਿਰਫ 10 ਮਿੰਟ ਵੀ ਨਹੀਂ ਦੇ ਸਕੇ ਕਿ ਆਪਣੀ ਰਿਪੋਰਟ ਮੰਗਾ ਲੈਣ, ਨਾ ਤੁਸੀਂ ਅਵੇਅਰ ਕਰਦੇ ਹੋ ਇਹਨਾਂ ਦੇ ਪ੍ਰਤੀ ਵੀ ਐਕਟ ਬਣੇ ਹੋਏ ਆ, ਇਸ ਦੇ ਵਿੱਚ ਕੀ ਰਿਕੁਆਇਰਮੈਂਟਸ ਹੈਗੀਆਂ, ਕੀ ਚਾਹੀਦਾ, ਅਤੇ ਨਾ ਹੀ ਫਿਰ ਤੁਸੀਂ ਉੱਥੇ ਇਹਨਾਂ ਦੀ ਸਮੱਸਿਆ, ਹੁਣ ਇਹਨਾਂ ਨੇ ਲੈ ਕੇ ਜਾਣਾ ਸੀ ਰਾਤ ਨੂੰ, ਇਹਨਾਂ ਦੇ ਪਿੱਛੇ ਪਰਿਵਾਰ ਦਾ ਕੀ ਹਾਲਾਤ ਹੈ, ਕੋਈ ਚੀਜ਼ ਨਹੀਂ ਦੇਖੀ ਗਈ। ਇਹ ਲਾਈਨਾਂ ਜਿਹੜੀਆਂ 24 ਘੰਟੇ ਕੰਮ ਕਰਨ ਵਾਲੀਆਂ, ਪਰ 5 ਵਜੇ ਜਿਸ ਤਰੀਕੇ ਨਾਲ, ਕੱਲੋ ਵੀ 5 ਵੀ ਨਹੀਂ ਵੱਜੇ ਹੋਣੇ, ਮੈਨੂੰ ਲੱਗਦਾ ਉਸ ਵੇਲੇ 4:15 ਸੀ ਜਿਸ ਵੇਲੇ ਇਹਨਾਂ ਦੇ ਪਰੂਫ ਆ ਗਏ ਹੈ, ਪਰ ਉਸ ਵੇਲੇ ਸੰਬੰਧਿਤ ਅਧਿਕਾਰੀਆਂ ਨੇ, ਸੰਬੰਧਿਤ ਡਿਪਾਰਟਮੈਂਟ ਨੇ ਇਹਨਾਂ ਨੂੰ ਫਿਰ ਐਂਟਰਟੇਨ ਨਹੀਂ ਕੀਤਾ, ਫੋਨ ਵੀ ਨਹੀਂ ਚੱਕੇ। ਬੜੇ ਦੁੱਖ ਦੀ ਗੱਲ ਹੈ, ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਹਨਾਂ ਬੱਚਿਆਂ ਨੂੰ ਨਜ਼ਰਅੰਦਾਜ਼ ਕਰਕੇ ਬੱਚਿਆਂ ਦੀ ਵੈਲਫੇਅਰ ਕਿੱਦਾਂ ਹੋਊਗੀ, ਬੱਚਿਆਂ ਦੀ ਪ੍ਰੋਟੈਕਸ਼ਨ ਕਿੱਦਾਂ ਹੋਊਗੀ, ਇਸ ਦਾ ਅਸੀਂ ਜਵਾਬ ਚਾਹੁੰਦੇ ਹਾਂ। ਅਤੇ ਉੱਚ ਅਧਿਕਾਰੀਆਂ ਨੂੰ, ਸੰਬੰਧਿਤ ਜਿਹੜੇ ਸਾਡੇ ਡਾਇਰੈਕਟਰ ਹੈਗੇ ਹੈ, ਉਹ ਇਸ ਗੱਲ ਵੱਲ ਵਿਸ਼ੇਸ਼ ਧਿਆਨ ਦੇਣ ਅਤੇ ਮਤਲਬ ਦੱਸਣ ਕਿ ਇਹਨਾਂ ਦੀ ਡਿਊਟੀ ਬਣਦੀ, ਤੁਹਾਡੀ ਬਣਦੀ ਕਿ ਨਹੀਂ ਬਣਦੀ, ਅਤੇ ਸਰਕਾਰ ਜਿਹੜੀ ਗੰਭੀਰਤਾ ਨਾਲ ਲਵੇ ਆਪਣੇ ਦੇਸ਼ ਦੇ ਬੱਚੇ ਜਿਹੜੇ ਹੈਗੇ ਉਹਨਾਂ ਦੀ ਪ੍ਰੋਟੈਕਸ਼ਨ ਜਿਹੜੀ, ਅਦਰਵਾਈਜ਼ ਉਹਨਾਂ ਦੇ ਉੱਤੇ ਬਹੁਤ ਵੱਡਾ ਇੱਕ ਸਵਾਲੀਆ ਚਿੰਨ੍ਹ ਖੜ੍ਹਾ ਹੈ।
बहुत धन्यवाद सर कीमती समा देने लिए। सो देखिया प्रभ आसरे दे विच एक दोबारा एक फैमिली नू मिला दिता गया है, कहिंदे होम फॉर हेल्पलैस। इदां ही जे पंजाब सरकार दे जिहड़े नुमाइंदे ने थले काम कर रहे ने, किते ना किते एक बहुत वड्डा क्वेश्चन मार्क है जिहड़ा खड़ा किया गया है सर वल्लों भी। जे 5:15 होए सी ते नुमाइंदे ने उन्होंने फोन भी नहीं चक्किया। इदां दीआं स्टोरीज़ होर लैके रूबरू हुंदी रहांगी। मैनू हेमनप्रीत कौर नू देओ इजाजत, जुड़े रहो NRI पंजाबी TV दे नाल।